Yes, students, welcome here again on my channel, जानकारी हित, myself हित अभिलाषी शर्मा। एक बार फिर थोड़ी जानकारी ली अकाउंटेंसी विषय नाल रिलेटेड बहुत सारी वीडियोस ऑलरेडी ने मेरे इस चैनल पर, तो अज उसी कॉन्टेंट के अज के टॉपिक जो असं डिस्कस कर जा रहे हैं, दैट इज़ ट्रायल बैलेंस, जिसनों पंजाबी या हिंदी एक अजीब जहा शब्द है, बच्चों को लगता है फस्ट टाइम जो पढ़ रहे होंगे तलपट। ट्रायल बैलेंस के बारे गल करांगे, व्हाट इज़ ट्रायल बैलेंस, ट्रायल बैलेंस नाल रिलेटेड कॉन्टेंट, इनूं आसान बनाने के लिए लैट्स मूव हैड विद मी विद दिस कॉन्टेंट इन टूडेज वीडियो। जिवें तुसी सब जानते हो कि जदों इनिशियल स्टेज के उत्ते असी अकाउंटेंसी के प्रोसैस में बुककीपिंग या अकाउंटिंग के परपज तो करते हाँ, तो स्टार्टिंग दे विच असी जर्नल एंट्रीज की बिजनेस ट्रांजैक्शन देखते हुए, उस तो बाद लेजर पोस्टिंग, तो जिथे बिजनेस बहुत वड्डे ने उत्थे सबसिडी बुक्स बनाई गई, कैश बुक, इस तों इलावा परचेज बुक, सेल बुक, जर्नल प्रोपर। उस तों बाद प्रॉब्लम आ जाती है कि इस तों बाद की, यस दैट इज़ द आंसर आई एम गोइंग टू गिवन हेयर। उस तों बाद बिजनेस दे विच जनरली बिजनेस की जाने वाली डबल एंट्री सिस्टम के अंडर जो ट्रांजैक्शंस ने उन्हां दी अर्थमैटिकल एक्यूरेसी नूं जानने दे लई जिहड़ा मैथड अडोप्ट किया जाता है, दैट इज़ अ ट्रायल बैलेंस। असी ट्रायल बैलेंस की गल करांगे। ट्रायल बैलेंस की है? ट्रायल बैलेंस एक अकाउंट नहीं है, वन थिंग शुड बी क्लीयर टू ऑल ऑफ यू। फिर है की है? ट्रायल बैलेंस इज़ अ स्टेटमेंट ऑफ डिफरेंट बैलेंसिज ऑफ अकाउंट्स। जो असी लैजर पोस्टिंग करते हैं, लैजर पोस्टिंग दे विच हर टाइप के अकाउंट के बैलेंस आ जाते हैं। सारा नूं पता होएगा असी डिफरेंट टाइप की लैजर पोस्टिंग की, हर अकाउंट का बैलेंस आ जाता है। उस बैलेंसिज नूं लेके डिफरेंट टाइप के अकाउंट के जोड़े बैलेंसिज आ रहे हैं, उन्होंने लेके एक स्टेटमेंट तैयार की जाती है, उसनों असी ट्रायल बैलेंस कहने। सो ट्रायल बैलेंस इज़ अ स्टेटमेंट इन विच ऑल द डेबिट एंड क्रेडिट बैलेंसिज ऑफ डिफरेंट लैजर अकाउंट्स आर पुट इन ए डिटेल्ड लिस्ट फॉरमैट। ओके, आई थिंक दिस इज क्लीयर। ट्रायल बैलेंस का मेन मकसद की होंगे कि बिजनेस के जदों लगातार असी प्रोसैस करते आ रहे हैं डबल एंट्री सिस्टम के अकॉर्डिंगली, कि असी कोई जड़ियाँ अर्थमैटिकल मिसटेक्स ने उतना नहीं कीतियाँ, उन्हें अर्थमैटिकल मिसटेक्स नूं चैक करन दे लई एक चैक पॉइंट है, एक जस्ट जिवें कंप्यूटर कहते हैं फायरवॉल एक तरह की, जिथे असी चैक कर सकते हैं कि अर्थमैटिकली साढ़े जोड़े अकाउंट ने वो ठीक ने या नहीं। सो स्टूडेंट, ट्रायल बैलेंस बनाने की जरूरत क्यों महसूस हुई? ये टॉपिक जदों भी असी डिस्कस करते हैं एग्जाम के पॉइंट ऑफ व्यू तो ये तीन चीज़ा असी कट्ठिया इनकलूड करने की कोशिश करा। वाई वी नीड अ ट्रायल बैलेंस, वट आर द ऑब्जैक्टिव ऑफ ट्रायल बैलेंस, जेकर ऑब्जैक्टिव पूरे हो जाते हैं तो सेम आर द एडवांटेज ऑफ ट्रायल बैलेंस। सो कुछ भी आ जाए इस कॉन्टेंट को असी मोल्ड करके लिखना, जेकर एग्जाम के जो क्वेश्चन आते हैं तो ऑब्जेक्टिव की ने ट्रायल बैलेंस के। सब तो पहला ऑब्जेक्टिव ट्रायल बैलेंस का होंगे टू चैक अर्थमैटिकल एक्यूरेसी ऑफ द अकाउंटिंग बुक्स। डबल एंट्री सिस्टम जो असी लैजर से जर्नल किया है, वो मैथमैटिकल जी अर्थमैटिकल एक्यूरेसी है कि जिन्ना अमाउंट डेबिट किया उन्ना क्रैडिट किया या नहीं, उसनों चैक कर एक पैमाना है ट्रायल बैलेंस। दैट इज़ द फर्स्ट ऑब्जेक्टिव। सैकेंड वन इज़ टू हैल्प इन द प्रिपरेशन ऑफ फाइनल अकाउंट। ये ध्यान रखियो, जोड़ा ट्रायल बैलेंस है यह जनरल लैजर, तो इस तो बाद बिजनेस की फाइनल फाइनैशियल पोजिशन जानने के लिए फाइनैशियल स्टेटमेंट्स बनाई जाए, ने ट्रेडिंग प्रॉफिट एंड लॉस अकाउंट एंड बैलेंस शीट। ये आने वाले जोड़े कॉन्टेंट ने उन्होंने जुड़े हुए चैप्टर्स ने, तो दोनों के एक कड़ी का काम, एक लिंक का काम जोड़ा करता है वो ट्रायल बैलेंस करता। ऑन द बेसिस ऑफ ट्रायल बैलेंस इट्स रियली वेरी ईजी टू मेक फाइनल अकाउंट्स। क्लीयर हो गया। नैक्सट वन इज़ टू हैल्प इन डिटेक्शन ऑफ एरर्स। जेकर कुछ गलतियां ने, जिन्हिया भी असी गलतियां लभ सकते हैं, उन्होंने एरर्स डिटेक्ट करने के ट्रायल बैलेंस साड़ी हैल्प करता है। ट्रायल बैलेंस में जो असी बनाने का ढंग सीखा ना, तो उस तो क्लीयर होएगा कि असी किस तरह दियाँ गलतियां कर रहे हैं। सो गलतियां लभन के उन्होंने चैक पॉइंट के रूप के ट्रायल बैलेंस बहुत हैल्पफुल इंस्ट्रूमेंट है, इस करके इसकी जरूरत महसूस होती है, या यही ये एडवांटेज भी ने। इस तो इलावा जी इंपॉर्टेंट गल है, एक डिटेल्ड बिजनेस ट्रांजैक्शन रिकॉर्ड करन तो बाद उदी एक समराइज्ड जिहड़ी फॉर्म है, एक समरी दे रूप दे विच असी सारे बिजनेस दी एक पोजीशन नूं देखना चाहते हैं कि डिफरेंट अकाउंट दे बैलेंस दी की पोजीशन है, दैन ट्रायल बैलेंस इज़ वेरी इंपॉर्टेंट टूल। द
ਤਾਂ ਕਿਸੇ ਵੀ ਟਾਈਪ ਦੀ ਬਿਜ਼ਨਸ ਦੀ ਟ੍ਰਾਂਜੈਕਸ਼ਨ ਦਾ ਇੱਕ ਸਮਰਾਈਜ਼ਡ ਰੂਪ ਡਿਫਰੈਂਟ ਅਕਾਊਂਟ ਦਾ ਉਹਨੂੰ ਦੇਖਣ ਦਾ ਇੱਕ ਟੂਲ ਹੈ ਟ੍ਰਾਇਲ ਬੈਲੈਂਸ। ਇਸ ਕਰਕੇ ਵੀ ਦੀ ਜ਼ਰੂਰਤ ਮਹਿਸੂਸ ਹੁੰਦੀ ਹੈ ਕਿਉਂਕਿ ਹਰ ਬਿਜ਼ਨਸਮੈਨ ਚਾਹੁੰਦਾ ਹੈ ਕਿ ਉਹਨੂੰ ਸਮਰਾਈਜ਼ਡ ਰੂਪ ਦੇ ਵਿੱਚ ਉਹਦੀ ਇਨਫੋਰਮੇਸ਼ਨ ਮਿਲ ਸਕੇ। ਕਲੀਅਰ? ਤਾਂ ਹੁਣ ਇਸ ਤੋਂ ਬਾਅਦ ਗੱਲ ਕਰਦੇ ਹਾਂ ਕਿ ਟ੍ਰਾਇਲ ਬੈਲੈਂਸ ਬਣਾਉਣ ਦੇ ਢੰਗ ਕੀ ਨੇ। ਫਿਰ ਪਹਿਲਾਂ ਮੇਰੀ ਗੱਲ ਸੁਣੋ ਧਿਆਨ ਨਾਲ, ਮੈਂ ਥੋੜ੍ਹਾ ਜਿਹਾ ਰਿਵਿਊ ਕਰਦਾ। ਜਰਨਲ ਐਂਟਰੀਜ਼ ਕੀਤੀਆਂ, ਜਰਨਲ ਐਂਟਰੀ ਤੋਂ ਬਾਅਦ ਲੈਜ਼ਰ ਪੋਸਟਿੰਗ, ਲੈਜ਼ਰ ਪੋਸਟਿੰਗ ਤੋਂ ਬਾਅਦ ਲੈਜ਼ਰ ਅਕਾਊਂਟ ਦੇ ਬੈਲੈਂਸ ਆਉਂਦੇ ਨੇ। ਉਹ ਸਾਰੇ ਬੈਲੈਂਸਿਸ ਨੂੰ ਲੈ ਕੇ ਜਾਂ ਉਹਨਾਂ ਅਕਾਊਂਟ ਦੇ ਦੋਨੋਂ ਟੋਟਲਸ ਨੂੰ ਲੈ ਕੇ ਟ੍ਰਾਇਲ ਬੈਲੈਂਸ ਬਣਾਇਆ ਜਾਂਦਾ ਹੈ। ਕਲੀਅਰ? ਟ੍ਰਾਇਲ ਬੈਲੈਂਸ ਦੇ ਮੈਥਡਸ ਕੀ ਨੇ, ਆਪਾਂ ਹੁਣ ਇਹਦੀ ਗੱਲ ਕਰਾਂਗੇ। ਦੇਰ ਆਰ ਬੇਸਿਕਲੀ ਥ੍ਰੀ ਮੈਥਡਸ ਟੂ ਪ੍ਰਪੇਅਰ ਟ੍ਰਾਇਲ ਬੈਲੈਂਸ, ਜਸਟ ਸੀ ਦੀਜ਼। ਦੇਰ ਆਰ ਥ੍ਰੀ ਮੈਥਡਸ, ਟੋਟਲ ਮੈਥਡ, ਬੈਲੈਂਸ ਮੈਥਡ, ਟੋਟਲ ਕਮ ਬੈਲੈਂਸ ਮੈਥਡ। ਬੜਾ ਈਜ਼ੀ ਜਿਹਾ ਕੰਮ ਹੈ, ਧਿਆਨ ਨਾਲ ਸਮਝੋ। ਸਭ ਤੋਂ ਪਹਿਲਾਂ ਟੋਟਲ ਮੈਥਡ ਦੀ ਗੱਲ ਕਰਦੇ ਹਾਂ। ਟੋਟਲ ਮੈਥਡ ਦੇ ਵਿੱਚ ਕੀ ਹੁੰਦਾ ਹੈ, ਅਸੀਂ ਜਿੰਨੇ ਵੀ ਲੈਜ਼ਰ ਅਕਾਊਂਟ ਨੇ ਉਹਨਾਂ ਦੇ ਡੈਬਿਟ ਟੋਟਲ ਅਤੇ ਕ੍ਰੈਡਿਟ ਟੋਟਲ ਦੀ ਜਿਹੜੇ ਟੋਟਲ ਹੈ ਉਹਨੂੰ ਪਿੱਕ ਕਰ ਲਿਆ ਜਾਂਦਾ ਅਤੇ ਉਸ ਲੈਜ਼ਰ ਅਕਾਊਂਟ ਦਾ ਨਾਮ ਲਿਖ ਕੇ ਟ੍ਰਾਇਲ ਬੈਲੈਂਸ ਦੇ ਵਿੱਚ ਅਸੀਂ ਦੋਨੋਂ ਸਾਈਡ ਦੇ ਟੋਟਲ ਟ੍ਰਾਇਲ ਬੈਲੈਂਸ ਦੇ ਵਿੱਚ ਦਿਖਾਉਂਦੇ ਹਾਂ ਅੰਡਰ ਟੋਟਲ ਮੈਥਡ। ਜਿਵੇਂ ਦਾ ਫਾਰਮੈਟ ਦੇਖੋ, ਟੋਟਲ ਮੈਥਡ ਦੇ ਵਿੱਚ ਸਭ ਤੋਂ ਪਹਿਲਾਂ ਸੀਰੀਅਲ ਨੰਬਰ ਹੋ ਸਕਦਾ, ਫਿਰ ਨੇਮ ਆਫ ਅਕਾਊਂਟ, ਉਸ ਅਕਾਊਂਟ ਦਾ ਨਾਮ ਆਏਗਾ, ਉਸ ਤੋਂ ਬਾਅਦ ਲੈਜ਼ਰ ਫੋਲੀਓ ਕਿਉਂਕਿ ਉਹ ਅਕਾਊਂਟ ਦਾ ਬੈਲੈਂਸ ਜਾਂ ਅਕਾਊਂਟ ਦਾ ਟੋਟਲ ਅਸੀਂ ਕਿਸੇ ਲੈਜ਼ਰ ਦੇ ਪੇਜ ਤੋਂ ਚੱਕਿਆ ਗਿਆ ਤਾਂ ਲੈਜ਼ਰ ਦਾ ਪੇਜ ਨੰਬਰ ਆ ਗਿਆ, ਫਿਰ ਡੈਬਿਟ ਟੋਟਲ ਐਂਡ ਕ੍ਰੈਡਿਟ ਟੋਟਲ, ਉਸ ਅਕਾਊਂਟ ਦਾ ਡੈਬਿਟ ਟੋਟਲ ਕਿੰਨਾ, ਕ੍ਰੈਡਿਟ ਕਿੰਨਾ, ਜੇ ਕੋਈ ਨਹੀਂ ਹੈ ਤਾਂ ਨਿਲ ਲਿਖ ਦਾਂਗੇ ਉੱਥੇ। ਜੇਕਰ ਕੋਈ ਇੱਕ ਸਾਈਡ 'ਤੇ ਹੀ ਹੈ ਬੈਲੈਂਸ, ਜਿਹੜੀਆਂ ਐਂਟਰੀਜ਼ ਨੇ ਸਿਰਫ ਇੱਕੋ ਸਾਈਡ ਦਾ, ਇੱਕੋ ਸਾਈਡ ਦਾ ਲਿਖ ਦਾਂਗੇ। ਤਾਂ ਉਸ ਤੋਂ ਬਾਅਦ ਸਾਰੇ ਦੇ ਸਾਰੇ ਇਸ ਫਾਰਮੈਟ ਦੇ ਵਿੱਚ ਸਾਰੇ ਅਕਾਊਂਟ ਦੇ ਟੋਟਲ ਆ ਜਾਣਗੇ ਦੋਨੋਂ ਸਾਈਡਸ ਦੇ, ਡੈਬਿਟ ਟੋਟਲ ਐਂਡ ਕ੍ਰੈਡਿਟ ਟੋਟਲ। ਬਾਅਦ 'ਚ ਇਹਦੀ ਟੋਟਲਿੰਗ ਮਿਲਾ ਦਿੱਤੀ ਜਾਂਦੀ ਹੈ, ਐਂਡ 'ਚ ਟੋਟਲ ਬਰਾਬਰ ਆਉਣਾ ਚਾਹੀਦਾ। ਦੈਟ ਇਜ਼ ਦਾ ਟੋਟਲ ਮੈਥਡ ਟੂ ਪ੍ਰਪੇਅਰ ਟ੍ਰਾਇਲ ਬੈਲੈਂਸ। ਕਲੀਅਰ? ਨੈਕਸਟ ਵਨ ਇਜ਼ ਦਾ ਬੈਲੈਂਸ ਮੈਥਡ ਟੂ ਪ੍ਰਪੇਅਰ ਟ੍ਰਾਇਲ ਬੈਲੈਂਸ। ਬੈਲੈਂਸ ਮੈਥਡ ਕੀ ਹੈ, ਪਹਿਲਾਂ ਇਹਦਾ ਫਾਰਮੈਟ ਦੇਖੋ, ਨੇਮ ਆਫ ਅਕਾਊਂਟ, ਉਸ ਖਾਤੇ ਦਾ ਨਾਮ ਆਏਗਾ ਜਿਹਦਾ ਅਸੀਂ ਇਹ ਟ੍ਰਾਇਲ ਬੈਲੈਂਸ ਦੇ ਵਿੱਚ ਨਾਮ ਪੁੱਛ ਕਰਨੇ ਨੇ। ਉਸ ਤੋਂ ਬਾਅਦ ਨੈਕਸਟ ਲੈਜ਼ਰ ਫੋਲੀਓ ਦਾ ਪੇਜ ਨੰਬਰ, ਸੀਰੀਅਲ ਨੰਬਰ ਹੋ ਸਕਦਾ ਇੱਥੇ ਸਿਰਫ ਤੁਹਾਡੇ ਫੈਸਿਲਿਟੀ ਦੇ ਲਈ। ਇਸ ਤੋਂ ਇਲਾਵਾ ਡੈਬਿਟ ਬੈਲੈਂਸ ਐਂਡ ਕ੍ਰੈਡਿਟ ਬੈਲੈਂਸ, ਹੁਣ ਡੈਬਿਟ ਟੋਟਲ, ਕ੍ਰੈਡਿਟ ਟੋਟਲ ਨਹੀਂ, ਡੈਬਿਟ ਬੈਲੈਂਸ ਐਂਡ ਕ੍ਰੈਡਿਟ ਬੈਲੈਂਸ। ਜਿਸ ਲੈਜ਼ਰ ਅਕਾਊਂਟ ਦਾ ਡੈਬਿਟ ਬੈਲੈਂਸ ਆ ਰਿਹਾ, ਜਦੋਂ ਲੈਜ਼ਰ ਪੋਸਟਿੰਗ ਦੇ ਵਿੱਚ ਬੈਲੈਂਸਿੰਗ ਕਰਦੇ ਹਾਂ, ਉਹ ਚੀਜ਼ ਆਪਾਂ ਉੱਥੇ ਸਿੱਖੀ ਵੀ ਹੁੰਦੀ ਹੈ। ਜੇ ਨਹੀਂ ਤਾਂ ਇਸ ਚੈਨਲ 'ਤੇ ਲੈਜ਼ਰ ਪੋਸਟਿੰਗ ਦੇ ਬੈਲੈਂਸਿੰਗ ਦੀਆਂ ਵੀਡੀਓਜ਼ ਨੇ, ਉਹਨਾਂ ਨੂੰ ਦੇਖੋ, ਬੈਲੈਂਸ ਆਉਂਦੇ ਕਿਵੇਂ ਨੇ। ਉਸ ਬੈਲੈਂਸ ਨੂੰ ਜੇ ਕਿਸੇ ਅਕਾਊਂਟ ਦਾ ਡੈਬਿਟ ਬੈਲੈਂਸ ਹੈ ਤਾਂ ਡੈਬਿਟ ਬੈਲੈਂਸ ਦੇ ਵਿੱਚ ਉਹ ਬੈਲੈਂਸ ਸ਼ੋ ਕਰਾਂਗੇ, ਜਿਸ ਅਕਾਊਂਟ ਦਾ ਕ੍ਰੈਡਿਟ ਬੈਲੈਂਸ ਹੈ ਉਹਦਾ ਕ੍ਰੈਡਿਟ ਸ਼ੋ ਕਰਾਂਗੇ। ਦੋਨੋਂ ਪਾਸੇ ਨਹੀਂ ਆਉਣਾ ਕਿਉਂਕਿ ਆਈਦਰ ਦਾ ਬੈਲੈਂਸ ਇਜ਼ ਡੈਬਿਟ ਔਰ ਕ੍ਰੈਡਿਟ, ਟੋਟਲ ਤਾਂ ਦੋਨੋਂ ਸਾਈਡ 'ਤੇ ਪੋਸੀਬਲ ਨੇ ਪਰ ਬੈਲੈਂਸ ਇੱਕੋ ਸਾਈਡ 'ਤੇ ਹੁੰਦਾ। ਫੋਰ ਐਗਜ਼ਾਮਪਲ ਕੈਸ਼ ਅਕਾਊਂਟ ਹੈ, ਕੈਸ਼ ਅਕਾਊਂਟ ਦਾ ਬੈਲੈਂਸ ਡੈਬਿਟ ਹੈ ਤਾਂ ਕੈਸ਼ ਅਕਾਊਂਟ ਲਿਖ ਕੇ ਡੈਬਿਟ ਬੈਲੈਂਸ 'ਤੇ ਜਿੰਨਾ ਬੈਲੈਂਸ ਹੈ ਉਹ ਬੈਲੈਂਸ ਸ਼ੋ ਕਰਾਂਗੇ। ਓਕੇ, ਦੈਟ ਇਜ਼ ਦਾ ਬੈਲੈਂਸ ਮੈਥਡ। ਸਾਰੇ ਦੇ ਸਾਰੇ ਅਕਾਊਂਟ ਇਸੇ ਨੇਮ ਆਫ ਅਕਾਊਂਟ 'ਚ ਆ ਜਾਣਗੇ। ਨੀਚੇ ਐਂਡ ਦੇ ਵਿੱਚ ਟੋਟਲ ਇਹਦਾ ਵੀ ਮਿਲਣਾ ਚਾਹੀਦਾ। ਚੈੱਕ ਪੁਆਇੰਟ, ਅਰਥਮੈਟੀਕਲ ਐਕੂਰੇਸੀ, ਜਿੰਨੇ ਡੈਬਿਟ ਬੈਲੈਂਸ ਉਹਨੇ ਕ੍ਰੈਡਿਟ ਬੈਲੈਂਸ। ਥਰਡ ਵਨ ਇਜ਼ ਦਾ ਟੋਟਲ ਕਮ ਬੈਲੈਂਸ ਮੈਥਡ, ਜਿਹੜੇ ਪਹਿਲੇ ਦੋ ਕੀਤੇ ਨੇ ਉਹਨਾਂ ਦਾ ਕੰਬਾਈਨ ਰੂਪ। ਹੁਣ ਕੋਲਮ ਅਮਾਊਂਟ ਵਾਲੀਆਂ ਚਾਰ ਬਣ ਜਾਣਗੀਆਂ, ਦੋ ਟੋਟਲ ਵਾਲੀਆਂ, ਦੋ ਬੈਲੈਂਸਿਸ ਵਾਲੀਆਂ। ਪਰਫਾਰਮਾ ਦੇਖੋ, ਸਭ ਤੋਂ ਪਹਿਲਾਂ ਸੀਰੀਅਲ ਨੰਬਰ ਹੋ ਸਕਦਾ, ਫਿਰ ਨੇਮ ਆਫ ਅਕਾਊਂਟ, ਉਸ ਤੋਂ ਬਾਅਦ ਲੈਜ਼ਰ ਫੋਲੀਓ, ਡੈਬਿਟ ਟੋਟਲ, ਕ੍ਰੈਡਿਟ ਟੋਟਲ, ਡੈਬਿਟ ਬੈਲੈਂਸ, ਕ੍ਰੈਡਿਟ ਬੈਲੈਂਸ। ਹੁਣ ਇਸ ਦੇ ਵਿੱਚ ਕੀ ਕਰਨਾ ਕਿ ਅਸੀਂ ਟੋਟਲ ਵੀ ਦਿਖਾਵਾਂਗੇ ਕਿਸੇ ਅਕਾਊਂਟ ਦਾ ਦੋਨੋਂ ਸਾਈਡਸ ਦਾ, ਅਤੇ ਬੈਲੈਂਸ ਵੀ ਦਿਖਾਵਾਂਗੇ। ਇਹ ਵੀ ਪੋਸੀਬਿਲਟੀ ਹੈ ਕਿ ਕਿਸੇ ਅਕਾਊਂਟ ਦਾ ਬੈਲੈਂਸ ਹੋਵੇ ਨਾ ਤਾਂ ਅਸੀਂ ਟੋਟਲ ਹੀ ਦਿਖਾ ਲਾਂਗੇ, ਦੋਨੋਂ ਸਾਈਡ ਦੇ ਟੋਟਲ ਬਰਾਬਰ ਸੀ ਤਾਂ ਟੋਟਲ ਦਿਖਾ ਤਾਂ ਬੈਲੈਂਸ ਨਹੀਂ ਆਏਗਾ। ਦੂਸਰਾ ਇੱਕ ਢੰਗ ਇਹ ਵੀ ਅਡੋਪਟ ਕੀਤਾ ਜਾਂਦਾ ਹੈ ਕਿ ਨਾਲ ਦੀ ਨਾਲ ਅਸੀਂ ਬੈਲੈਂਸ ਵੀ ਸ਼ੋ ਕਰਨੇ ਨੇ ਇਸ ਮੈਥਡ 'ਚ, ਤਾਂ ਟੋਟਲ ਵੀ ਦਿਖਾਵਾਂਗੇ, ਜੇ ਉਹਦਾ ਡੈਬਿਟ ਬੈਲੈਂਸ ਹੈ ਤਾਂ ਡੈਬਿਟ ਬੈਲੈਂਸ ਵੀ ਨਾਲ ਦਿਖਾਵਾਂਗੇ, ਜੇ ਕ੍ਰੈਡਿਟ ਹੈ ਤਾਂ ਕ੍ਰੈਡਿਟ ਬੈਲੈਂਸ ਵੀ ਆਏਗਾ। ਇਹ ਹੈ ਟੋਟਲ ਕਮ ਬੈਲੈਂਸ ਮੈਥਡ। ਦੀਜ਼ ਆਰ ਦਾ ਬੇਸਿਕ ਮੈਥਡਸ। ਇਹਦੇ ਰਿਗਾਰਡਿੰਗ ਨਿਊਮੈਰੀਕਲ ਕੁਐਸਚਨ ਅੱਗੇ ਅਸੀਂ ਆਉਣ ਵਾਲੀ ਵੀਡੀਓ ਦੇ ਵਿੱਚ ਨੇ ਇਸ ਚੈਨਲ ਦੇ ਉੱਤੇ, ਉੱਥੇ ਇਹਦੇ ਬਾਰੇ ਚਰਚਾ ਹੈ। ਅਤੇ ਹੁਣ ਅਸੀਂ ਗੱਲ ਕਰਾਂਗੇ ਟ੍ਰਾਇਲ ਬੈਲੈਂਸ ਦੇ ਵਿੱਚ ਐਰਰਸ ਦੇ ਬਾਰੇ। ਯੈਸ ਸਟੂਡੈਂਟਸ, ਜਿਵੇਂ ਮੈਂ ਦੱਸਿਆ ਸੀ ਕਿ ਟ੍ਰਾਇਲ ਬੈਲੈਂਸ ਦਾ ਮਤਲਬ ਅਰਥਮੈਟੀਕਲ ਐਕੂਰੇਸੀ ਨੂੰ ਚੈੱਕ ਕਰਨਾ ਹੈ। ਸਾਡੀ ਜੋ ਜਰਨਲ ਐਂਟਰੀਜ਼ ਕੀਤੀਆਂ, ਲੈਜ਼ਰ ਪੋਸਟਿੰਗ ਕੀਤੀ, ਜਿੰਨੀਆਂ ਵੀ ਬਿਜ਼ਨਸ ਟ੍ਰਾਂਜੈਕਸ਼ਨ ਦੀ ਅਸੀਂ ਰਿਕਾਰਡਿੰਗ ਕੀਤੀ ਹੈ ਕਿ ਉਹਦੇ ਵਿੱਚ ਕੋਈ ਅਰਥਮੈਟੀਕਲ ਗਲਤੀ ਤਾਂ ਨਹੀਂ ਹੋਈ।
ਤਾਂ ਹੁਣ ਕੁਐਸਚਨ ਪੈਦਾ ਹੁੰਦਾ ਕਿ ਟ੍ਰਾਇਲ ਬੈਲੈਂਸ ਬਣਾ ਕੇ ਕੀ ਸਾਡੇ ਅਕਾਊਂਟ ਦੇ ਵਿੱਚ ਕੋਈ ਗਲਤੀਆਂ ਨਹੀਂ ਹੁੰਦੀਆਂ। ਟ੍ਰਾਇਲ ਬੈਲੈਂਸ ਦੇ ਬਾਰੇ ਦੋ ਗੱਲਾਂ ਨੇ, ਕਿਉਂਕਿ ਕੁਝ ਗਲਤੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਦਾ ਟ੍ਰਾਇਲ ਬੈਲੈਂਸ ਦੇ ਵਿੱਚੋਂ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਦੇਰ ਆਰ ਸਮ ਐਰਰਸ, ਕੋਈ ਨਾ ਕੋਈ ਗਲਤੀ ਹੈ। ਅਤੇ ਕੁਝ ਗਲਤੀਆਂ ਇਹੋ ਜਿਹੀਆਂ ਨੇ ਜਿਹੜੀਆਂ ਗਲਤੀਆਂ ਹੋਣ ਦੇ ਬਾਵਜੂਦ ਵੀ ਟ੍ਰਾਇਲ ਬੈਲੈਂਸ ਬਣਾ ਕੇ ਵੀ ਸਾਨੂੰ ਉਹ ਗਲਤੀਆਂ ਨਹੀਂ ਮਿਲਦੀਆਂ। ਸੋ ਇਸ ਤਰ੍ਹਾਂ ਅਸੀਂ ਐਰਰਸ ਇਨ ਟ੍ਰਾਇਲ ਬੈਲੈਂਸ ਦੀ ਜਦੋਂ ਗੱਲ ਕਰਦੇ ਹਾਂ, ਇਹਨੂੰ ਦੋ ਹਿੱਸਿਆਂ 'ਚ ਬਣ ਕੇ ਡਿਸਕਸ ਕਰਾਂਗੇ। ਵਨ ਇਜ਼ ਦਾ ਐਰਰਸ ਰਿਵੀਲਡ ਬਾਏ ਦਾ ਟ੍ਰਾਇਲ ਬੈਲੈਂਸ, ਜਿਨ੍ਹਾਂ ਗਲਤੀਆਂ ਨੂੰ ਟ੍ਰਾਇਲ ਬੈਲੈਂਸ ਸ਼ੋ ਕਰ ਜਾਂਦਾ, ਸਾਨੂੰ ਪਤਾ ਲੱਗ ਜਾਂਦਾ ਗਲਤੀਆਂ ਨੇ, ਉਹਨਾਂ ਨੂੰ ਕਹਿੰਦੇ ਨੇ ਐਰਰਸ ਰਿਵੀਲਡ ਬਾਏ ਦਾ ਟ੍ਰਾਇਲ ਬੈਲੈਂਸ। ਸੈਕਿੰਡ ਪਾਰਟ 'ਚ ਅਸੀਂ ਡਿਸਕਸ ਕਰਾਂਗੇ ਐਰਰਸ ਨੋਟ ਰਿਵੀਲਡ ਬਾਏ ਦਾ ਟ੍ਰਾਇਲ ਬੈਲੈਂਸ, ਜਿਨ੍ਹਾਂ ਗਲਤੀਆਂ ਨੂੰ ਟ੍ਰਾਇਲ ਬੈਲੈਂਸ ਮਿਲਣ ਦੇ ਬਾਵਜੂਦ ਵੀ ਗਲਤੀਆਂ ਰਹਿ ਜਾਂਦੀਆਂ ਨੇ ਅਤੇ ਸਾਨੂੰ ਪਤਾ ਨਹੀਂ ਲੱਗਦਾ। ਆਓ ਇੱਕ ਇੱਕ ਕਰਕੇ ਗੱਲ ਕਰਦੇ ਹਾਂ। ਐਰਰਸ ਰਿਵੀਲਡ ਬਾਏ ਦਾ ਟ੍ਰਾਇਲ ਬੈਲੈਂਸ, ਜਿਹੜੀਆਂ ਗਲਤੀਆਂ ਟ੍ਰਾਇਲ ਬੈਲੈਂਸ ਦੁਆਰਾ ਰਿਵੀਲ ਹੋ ਜਾਂਦੀਆਂ ਨੇ, ਐਕਸਪੋਜ਼ ਹੋ ਜਾਂਦੀਆਂ ਨੇ, ਟ੍ਰਾਇਲ ਬੈਲੈਂਸ ਬਣਾਉਂਦੇ ਸਾਨੂੰ ਪਤਾ ਲੱਗ ਜਾਂਦਾ ਮਿਲ ਨਹੀਂ ਰਿਹਾ, ਦਿਸ ਮੀਨਸ ਦੇਰ ਆਰ ਸਮ ਐਰਰਸ, ਕੁਛ ਗਲਤੀਆਂ ਨੇ। ਉਹ ਕਿਹੜੀਆਂ ਕਿਹੜੀਆਂ ਨੇ? ਪਹਿਲੀ ਗਲਤੀ ਇਸ ਤਰ੍ਹਾਂ ਦੀ ਹੋ ਸਕਦੀ ਹੈ, ਅਮਿਸ਼ਨ ਆਫ ਪੋਸਟਿੰਗ ਵਨ ਸਾਈਡ ਆਫ ਐਨੀ ਐਂਟਰੀ। ਜਦੋਂ ਅਸੀਂ ਜਰਨਲ ਤੋਂ ਲੈਜ਼ਰ ਪੋਸਟਿੰਗ ਕਰਦੇ ਹਾਂ, ਕਿਉਂਕਿ ਉੱਥੇ ਦੋ ਜਾਂ ਦੋ ਤੋਂ ਜ਼ਿਆਦਾ ਅਕਾਊਂਟ ਵੀ ਇਫੈਕਟਡ ਹੋਏ ਹੋਏ ਹੁੰਦੇ ਨੇ ਕਿਸੇ ਜਰਨਲ ਐਂਟਰੀ ਦੇ ਵਿੱਚ, ਤਾਂ ਅਸੀਂ ਕਿਸੇ ਇੱਕ ਅਕਾਊਂਟ ਦੀ ਪੋਸਟਿੰਗ ਕਰਤੀ, ਇੱਕ ਦੀ ਨਹੀਂ ਕੀਤੀ, ਤਾਂ ਨੈਚੁਰਲੀ ਡਬਲ ਐਂਟਰੀ ਸਿਸਟਮ ਹੈ ਤਾਂ ਇੱਕ ਬੈਲੈਂਸ ਸਾਡਾ ਗੜਬੜਾਏਗਾ ਹੀ ਗੜਬੜਾਏਗਾ, ਵਾਪਸ ਬਰਾਬਰ ਨਹੀਂ ਆਉਣ ਵਾਲਾ। ਇਸ ਟਾਈਪ ਦੀ ਐਰਰਸ ਪਤਾ ਲੱਗ ਜਾਂਦਾ ਹੈ ਕਿ ਦੇਰ ਆਰ ਸਮ ਐਰਰਸ, ਇਸ ਕਰਕੇ ਇਹਨਾਂ ਨੂੰ ਐਰਰਸ ਰਿਵੀਲਡ ਬਾਏ ਟ੍ਰਾਇਲ ਬੈਲੈਂਸ ਦੇ ਵਿੱਚ ਸ਼ਾਮਿਲ ਕਰਦੇ ਹਾਂ। ਕਿ ਜਦੋਂ ਓਮਿਸ਼ਨ, ਓਮਿਸ਼ਨ ਮਤਲਬ ਭੁੱਲ ਹੋਣਾ, ਕਿਸੇ ਐਂਟਰੀ ਦੀ ਇੱਕ ਸਾਈਡ 'ਤੇ ਪੋਸਟਿੰਗ ਕਰਦੀ ਹੈ ਲੈਜ਼ਰ ਪੋਸਟਿੰਗ ਕਰਦੇ ਹੋਏ, ਦੂਸਰੀ ਸਾਈਡ ਦੂਸਰੇ ਅਕਾਊਂਟ ਦੇ ਵਿੱਚ ਪੋਸਟਿੰਗ ਕਰਨਾ ਹੀ ਭੁੱਲ ਜੀ ਅਸੀਂ। ਸੈਕਿੰਡ ਹੈ ਰੋਂਗ ਟੋਟਲ ਆਫ ਸਬਸਿਡਰੀ ਬੁੱਕਸ ਔਰ ਐਨੀ ਅਕਾਊਂਟ, ਕਿਸੇ ਅਕਾਊਂਟ ਦਾ ਅਸੀਂ ਟੋਟਲ ਕਰਦੇ ਹੋਏ ਜਾਂ ਸਬਸਿਡਰੀ ਬੁੱਕਸ ਦਾ ਟੋਟਲ ਕਰਦੇ ਹੋਏ ਜਾਂ ਬੈਲੈਂਸ ਕੱਢਦੇ ਹੋਏ ਸਾਡੇ ਤੋਂ ਗਲਤੀ ਹੋ ਜੇ, ਦੈਨ ਇਸ ਟਾਈਪ ਦੀਆਂ ਐਰਰਸ ਟ੍ਰਾਇਲ ਬੈਲੈਂਸ ਜਦੋਂ ਬਣਾਉਂਦੇ ਹਾਂ ਦਿਖ ਜਾਂਦੀਆਂ ਨੇ, ਕਿਉਂਕਿ ਟ੍ਰਾਇਲ ਬੈਲੈਂਸ ਦੀਆਂ ਸਾਈਡਸ ਨਹੀਂ ਮਿਲਣਗੀਆਂ। ਫਿਰ ਪੋਸਟਿੰਗ ਟੂ ਦਾ ਰੋਂਗ ਸਾਈਡ, ਕੋਈ ਚੀਜ਼ ਅਸੀਂ ਡੈਬਿਟ ਸਾਈਡ 'ਤੇ ਕਰਨੀ ਸੀ, ਕੋਈ ਅਕਾਊਂਟ ਡੈਬਿਟ ਸਾਈਡ 'ਤੇ ਪੋਸਟਿੰਗ ਹੋਣਾ ਚਾਹੀਦਾ ਸੀ, ਉਸ ਦੇ ਇੱਕ ਅਕਾਊਂਟ ਨੂੰ ਜਾ ਕੇ ਕ੍ਰੈਡਿਟ ਸਾਈਡ 'ਤੇ ਪੋਸਟ ਕਰਤਾ, ਤਾਂ ਉਸ ਹਾਲਤ ਦੇ ਵਿੱਚ ਜਦੋਂ ਗਲਤ ਸਾਈਡ 'ਤੇ ਪੋਸਟਿੰਗ ਹੋਈ ਹੋਏਗੀ, ਕੈਸ਼ ਅਕਾਊਂਟ ਮੰਨ ਲਓ ਡੈਬਿਟ ਹੋਣਾ ਸੀ ਬਟ ਅਸੀਂ ਉਹਨੂੰ ਕ੍ਰੈਡਿਟ ਸਾਈਡ 'ਤੇ ਕਰ ਗਏ ਇਕੱਲੇ ਕੈਸ਼ ਅਕਾਊਂਟ ਨੂੰ, ਤਾਂ ਟ੍ਰਾਇਲ ਬੈਲੈਂਸ ਨਹੀਂ ਮਿਲੇਗਾ। ਤਾਂ ਇਹ ਸਾਨੂੰ ਇੱਕ ਸਿੰਗਲ ਸਿਗਨਲ ਮਿਲ ਜਾਏਗਾ ਕਿ ਟ੍ਰਾਇਲ ਬੈਲੈਂਸ ਸ਼ੋ ਕਰ ਰਿਹਾ ਕਿ ਪਿੱਛੇ ਅਕਾਊਂਟ ਦੇ ਵਿੱਚ ਕੋਈ ਨਾ ਕੋਈ ਐਰਰਸ ਨੇ। ਇਸ ਤੋਂ ਇਲਾਵਾ ਟੋਟਲਿੰਗ, ਰੋਂਗ ਟੋਟਲਿੰਗ ਔਰ ਬੈਲੈਂਸਿੰਗ ਆਫ ਅਕਾਊਂਟ, ਉਹ ਤੁਹਾਨੂੰ ਮੈਂ ਦੱਸ ਚੁੱਕਿਆ ਹੈ। ਅਕਾਊਂਟ ਦਾ ਜੇਕਰ ਅਸੀਂ ਟੋਟਲ ਗਲਤ ਕਰਤਾ, ਉਹਦੇ ਬੈਲੈਂਸ ਗਲਤ ਕਰਤੇ ਕਿਸੇ ਦੇ ਵੀ, ਤਾਂ ਵੀ ਟ੍ਰਾਇਲ ਬੈਲੈਂਸ ਨਹੀਂ ਮਿਲੇਗਾ। ਇਸ ਟਾਈਪ ਦੀਆਂ ਗਲਤੀਆਂ ਵੀ ਟ੍ਰਾਇਲ ਬੈਲੈਂਸ ਸ਼ੋ ਹੋ ਜਾਂਦਾ ਹੈ। ਪੋਸਟਿੰਗ ਇਨ ਰੋਂਗ ਅਮਾਊਂਟ ਇਨ ਆ ਅਕਾਊਂਟ, ਕੋਈ ਇੱਕ ਅਕਾਊਂਟ 'ਚ ਅਸੀਂ ਗਲਤ ਅਮਾਊਂਟ ਸ਼ੋ ਕਰਤਾ, ਇੱਕ ਅਕਾਊਂਟ 500 ਦੀ ਐਂਟਰੀ ਸੀ, ਇੱਕ ਅਕਾਊਂਟ 'ਚ ਜਦੋਂ ਅਸੀਂ ਜਰਨਲ ਐਂਟਰੀ ਦੀ ਪੋਸਟਿੰਗ ਕੀਤੀ, ਇੱਕ ਅਕਾਊਂਟ 'ਚ ਅਸੀਂ ਲੈਜ਼ਰ ਪੋਸਟਿੰਗ ਕਰਦੇ ਹੋਏ 500 ਲਿਖਤਾ, ਇੱਕ 'ਚ 5000 ਲਿਖਤਾ, ਤਾਂ ਨੈਚੁਰਲੀ ਐਂਡ ਦੇ ਵਿੱਚ ਬੈਲੈਂਸ ਜਦੋਂ ਟ੍ਰਾਇਲ ਬੈਲੈਂਸ ਪਿੱਕ ਕਰਾਂਗੇ ਨਹੀਂ ਮਿਲਣਗੇ। ਇਸ ਤਰ੍ਹਾਂ ਦੇ ਐਰਰਸ ਵੀ ਐਕਸਪੋਜ਼ ਹੋ ਜਾਂਦੀਆਂ ਨੇ ਟ੍ਰਾਇਲ ਬੈਲੈਂਸ ਬਣਾਉਂਦੇ ਹੋਏ। ਇਸ ਤੋਂ ਇਲਾਵਾ ਡਬਲ ਪੋਸਟਿੰਗ ਇਨ ਸਿੰਗਲ ਅਕਾਊਂਟ, ਇੱਕ ਅਕਾਊਂਟ 'ਚ ਤਾਂ ਕੱਲ ਕਰ ਰਿਹਾ ਵੀ ਪੋਸਟਿੰਗ ਨਹੀਂ ਕੀਤੀ, ਕਹਿ ਕੇ ਇੱਕੋ 'ਚ ਦੋ ਵਾਰੀ ਚੱਕ ਕੇ ਪੋਸਟਿੰਗ ਕਰਕੇ, ਜੇਕਰ ਸੇਮ ਟ੍ਰਾਂਜੈਕਸ਼ਨ ਦੋ ਵਾਰੀ ਪੋਸਟ ਕਰਤੀ ਤਾਂ ਉਹ ਅਕਾਊਂਟ ਡਬਲ ਟਾਈਮ ਇਫੈਕਟਡ ਹੋ ਜਾਏਗਾ ਅਤੇ ਐਂਡ ਦੇ ਵਿੱਚ ਟ੍ਰਾਇਲ ਬੈਲੈਂਸ ਨਹੀਂ ਮਿਲੇਗਾ। ਸੋ ਦੀਜ਼ ਆਰ ਦਾ ਐਰਰਸ ਰਿਵੀਲਡ ਬਾਏ ਟ੍ਰਾਇਲ ਬੈਲੈਂਸ। ਇਸ ਤਰ੍ਹਾਂ ਦੀਆਂ ਉਹ ਗਲਤੀਆਂ ਨੇ ਜੇਕਰ ਲੈਜ਼ਰ ਪੋਸਟਿੰਗ ਕਰਦੇ ਹੋਏ ਜਾਂ ਜਰਨਲਾਈਜ਼ ਕਰਦੇ ਹੋਏ, ਜਰਨਲ ਤੋਂ ਲੈਜ਼ਰ ਪੋਸਟਿੰਗ ਕਰਦੇ ਸਾਡੇ ਤੋਂ ਗਲਤੀਆਂ ਹੋ ਜਾਣ, ਤਾਂ ਟ੍ਰਾਇਲ ਬੈਲੈਂਸ ਉਸ 'ਤੇ ਇੱਕ ਚੈੱਕ ਪੁਆਇੰਟ ਲਗਾ ਦਿੰਦਾ, ਰੋਕ ਦਿੰਦਾ, ਪਤਾ ਲੱਗ ਜਾਂਦਾ, ਸਾਨੂੰ ਅਲਰਟ ਦੇ ਦਿੰਦਾ ਕਿ ਦੇਰ ਆਰ ਸਮ ਐਰਰਸ। ਆਓ ਸਟੂਡੈਂਟ ਦੂਸਰੀ ਟਾਈਪ ਦੀ ਗਲਤੀਆਂ ਦੀ ਗੱਲ ਕਰੀਏ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਐਰਰਸ ਨੋਟ ਰਿਵੀਲਡ ਬਾਏ ਟ੍ਰਾਇਲ ਬੈਲੈਂਸ। ਟ੍ਰਾਇਲ ਬੈਲੈਂਸ ਮਿਲ ਜਾਂਦਾ, ਅਕਾਊਂਟ 'ਚ ਗਲਤੀਆਂ ਰਹਿ ਜਾਂਦੀਆਂ ਨੇ, ਫਿਰ ਵੀ ਉਹ ਕਿਹੜੀਆਂ ਐਰਰਸ ਨੇ, ਆਓ ਉਹਦੇ ਬਾਰੇ ਗੱਲ ਕਰੀਏ। ਐਗਜ਼ਾਮ ਦੇ ਪਰਪਸ 'ਤੇ ਬਹੁਤ ਇੰਪੋਰਟੈਂਟ ਹੁੰਦੀਆਂ ਨੇ, ਸ਼ਾਰਟ ਨੋਟ ਬਹੁਤ ਵਾਰ ਆਉਂਦੇ ਨੇ, ਨਾ ਖਾਸ ਕਰਕੇ ਇਸ ਟਾਈਪ ਦੀ ਐਰਰਸ ਜਿਨ੍ਹਾਂ ਨੂੰ ਟ੍ਰਾਇਲ ਬੈਲੈਂਸ ਰਿਵੀਲ ਨਹੀਂ ਕਰ ਪਾਉਂਦਾ, ਸ਼ੋਅ ਨਹੀਂ ਕਰ ਪਾਉਂਦਾ, ਉਹ ਕਿਹੜੀਆਂ ਨੇ? ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲੀ ਗਲਤੀ ਜਿਹਦੀ ਮੈਂ ਗੱਲ ਕਰ ਰਿਹਾ, ਐਰਰ ਆਫ ਅਮਿਸ਼ਨ, ਭੁੱਲ ਦੀ ਗਲਤੀ। ਕੋਈ ਟ੍ਰਾਂਜੈਕਸ਼ਨ ਹੋਈ, ਅਸੀਂ ਉਹਨੂੰ ਰਿਕਾਰਡ ਕਰਨਾ ਹੀ ਭੁੱਲ ਗਏ, ਨਾ ਡੈਬਿਟ ਕੀਤਾ ਨਾ ਕ੍ਰੈਡਿਟ, ਕੋਈ ਅਕਾਊਂਟ ਰਿਕਾਰਡ ਹੀ ਨਹੀਂ ਕੀਤਾ, ਬਿਜ਼ਨਸ ਟ੍ਰਾਂਜੈਕਸ਼ਨ ਨੂੰ ਆਪਣੇ ਹਿਸਾਬ ਤੱਕ ਲਿਖੇ ਹੀ ਨਹੀਂ, ਤਾਂ ਟ੍ਰਾਇਲ ਬੈਲੈਂਸ 'ਤੇ ਕੋਈ ਇਫੈਕਟ ਪਏਗਾ ਹੀ ਪਏਗਾ ਨਹੀਂ, ਤਾਂ ਨੈਚੁਰਲੀ ਇਸ ਟਾਈਪ ਦੀਆਂ ਐਰਰਸ, ਦਾ ਐਰਰਸ ਵਿਚ ਹੈਜ਼ ਨੋਟ ਬੀਨ ਰਿਕਾਰਡਡ ਇਨ ਦਾ ਬੁੱਕਸ ਆਫ ਅਕਾਊਂਟਸ, ਆਰ ਕਾਲਡ ਦਾ ਐਰਰਸ ਨੋਟ ਰਿਵੀਲਡ ਬਾਏ ਦਾ ਟ੍ਰਾਇਲ ਬੈਲੈਂਸ, ਕਿਉਂਕਿ ਜਦੋਂ ਅਸੀਂ ਕੋਈ ਐਂਟਰੀ ਕਰਨਾ ਹੀ ਭੁੱਲ ਗਏ, ਦੈਟ ਇਜ਼ ਵਾਈ ਦਿਸ ਐਰਰ ਇਜ਼ ਨੋਨ ਐਜ਼ ਐਰਰ ਆਫ ਅਮਿਸ਼ਨ, ਭੁੱਲ ਦੀ ਗਲਤੀ, ਭੁੱਲ ਗਏ ਟ੍ਰਾਂਜੈਕਸ਼ਨ ਨੂੰ ਰਿਕਾਰਡ ਕਰਨਾ, ਤਾਂ ਟ੍ਰਾਇਲ ਬੈਲੈਂਸ ਨੇ ਮਿਲ ਜਾਣਾ, ਕਿਉਂਕਿ ਨਾ ਅਸੀਂ ਕੁਛ ਡੈਬਿਟ ਕੀਤਾ ਨਾ ਕ੍ਰੈਡਿਟ ਕੀਤਾ। ਸੈਕਿੰਡ ਟਾਈਪ ਦੀ ਐਰਰ ਹੈ ਐਰਰ ਆਫ ਕਮਿਸ਼ਨ। ਐਰਰ ਆਫ ਕਮਿਸ਼ਨ ਕੀ ਹੁੰਦੀ ਹੈ? ਜਦੋਂ ਅਸੀਂ ਜਰਨਲਾਈਜ਼ ਕਰਦੇ ਹੋਏ ਜਾਂ ਲੈਜ਼ਰ ਪੋਸਟਿੰਗ ਕਰਦੇ ਹੋਏ ਸਬਸਿਡਰੀ ਬੁੱਕਸ ਦੇ ਵਿੱਚ ਗਲਤ ਅਮਾਊਂਟ ਹੀ ਲਿਖ ਦਈਏ,
500 ਦੀ ਐਂਟਰੀ ਸੀ ਅਸੀਂ 5000 ਦੀ ਬਣਾਤੀ ਦੋਨੋਂ ਸਾਈਡ ਤੇ 5000 ਬਣਾਣਾ ਤਾਂ ਟ੍ਰਾਇਲ ਬੈਲੈਂਸ ਨੇ ਮਿਲ ਜਾਣਾ ਤਾਂ ਇਸ ਟਾਈਪ ਦੀ ਗਲਤੀ ਦਾ ਵੀ ਨਹੀਂ ਪਤਾ ਲੱਗ ਸਕਦਾ ਟ੍ਰਾਇਲ ਬੈਲੈਂਸ ਬਣਾਉਣ ਦੇ ਬਾਵਜੂਦ ਵੀ ਸੋ ਦਿਸ ਟਾਈਪ ਆਫ ਐਰਰ ਵਿਚ ਇਜ਼ ਨੋਨ ਐਜ਼ ਐਰਰ ਆਫ ਕਮਿਸ਼ਨ ਕਾਂਟ ਬੀ ਏਬਲ ਟੂ ਰਿਵੀਲਡ ਬਾਈ ਦਾ ਟ੍ਰਾਇਲ ਬੈਲੈਂਸ ਟ੍ਰਾਇਲ ਬੈਲੈਂਸ ਨੂੰ ਸ਼ੋਅ ਹੀ ਨਹੀਂ ਕਰ ਸਕਦਾ ਕਿਉਂਕਿ ਅਸੀਂ ਅਮਾਊਂਟ ਦੋਨੋਂ ਸਾਈਡ ਦੀ ਗਲਤ ਲਿਖਤਾ ਬੈਲੈਂਸ ਨੇ ਮਿਲ ਜਾਣਾ ਐਰਰ ਆਫ ਪ੍ਰਿੰਸੀਪਲ ਸਿਧਾਂਤਿਕ ਗਲਤੀ ਇਹ ਬੜੀ ਮਹੱਤਵਪੂਰਨ ਹੈ ਇਹ ਆਮ ਤੌਰ ਤੇ ਬੱਚੇ ਕਰਦੇ ਨੇ ਜਦੋਂ ਸਟਾਰਟਿੰਗ ਦੇ ਵਿੱਚ ਸਟੂਡੈਂਟਸ ਜਰਨਲ ਐਂਟਰੀਜ਼ ਕਰਦੇ ਨੇ ਫੋਰ ਐਗਜ਼ਾਮਪਲ ਮਸ਼ੀਨਰੀ ਪਰਚੇਜ਼ ਕੀਤੀ ਉਹਨੂੰ ਪਰਚੇਜ਼ ਅਕਾਊਂਟ 'ਚ ਦਿਖਾ ਦੇਣਗੇ ਹੋ ਤਾਂ ਡੈਬਿਟ ਹੀ ਗਿਆ ਮਸ਼ੀਨਰੀ ਅਕਾਊਂਟ ਡੈਬਿਟ ਹੋਣਾ ਚਾਹੀਦਾ ਸੀ ਕੈਸ਼ ਕ੍ਰੈਡਿਟ ਹੋਣਾ ਸੀ ਕੈਸ਼ ਕ੍ਰੈਡਿਟ ਕਰਤਾ ਬਟ ਅਸੀਂ ਕੀ ਕੀਤਾ ਪਰਚੇਜ਼ ਅਕਾਊਂਟ ਡੈਬਿਟ ਕਰਤਾ ਮਸ਼ੀਨਰੀ ਨਹੀਂ ਕੀਤਾ ਬਟ ਬੈਲੈਂਸ ਮਿਲ ਜਾਣਗੇ ਜਦੋਂ ਅਸੀਂ ਪ੍ਰਿੰਸੀਪਲੀ ਜਿਹੜਾ ਅਕਾਊਂਟ ਡੈਬਿਟ ਹੋਣਾ ਚਾਹੀਦਾ ਸੀ ਉਹਦੀ ਥਾਂ 'ਤੇ ਕੋਈ ਦੂਸਰਾ ਅਕਾਊਂਟ ਡੈਬਿਟ ਕਰ ਦਈਏ ਬਟ ਅਮਾਊਂਟ ਇਜ਼ ਦਾ ਸੇਮ ਦੋਨੋਂ ਸਾਈਡ 'ਤੇ ਡੈਬਿਟ ਅਤੇ ਕ੍ਰੈਡਿਟ ਦਾ ਅਮਾਊਂਟ ਵੀ ਸੇਮ ਹੈ ਅਸੀਂ ਗਲਤ ਅਕਾਊਂਟ ਪਿੱਕ ਕਰ ਲਈਏ ਫੋਰ ਐਗਜ਼ਾਮਪਲ ਗੁੱਡਸ ਪਰਚੇਜ ਫਰੋਮ ਰਾਮ ਓਫ ਰੁਪੀਜ਼ 5000 ਔਨ ਕ੍ਰੈਡਿਟ ਗੁੱਡਸ ਪਰਚੇਜ਼ ਕੀਤੀਆਂ ਨੇ ਅਸੀਂ ਐਂਟਰੀ ਕੀ ਕਰਤੀ ਪਰਚੇਜ਼ ਅਕਾਊਂਟ ਡੈਬਿਟ ਟੂ ਕੈਸ਼ ਹੈਗੀਆਂ ਸੀ ਕ੍ਰੈਡਿਟ ਟੂ ਰਾਮ ਹੋਣਾ ਚਾਹੀਦਾ ਸੀ ਬਟ ਕੈਸ਼ ਕ੍ਰੈਡਿਟ ਹੋ ਗਿਆ ਜਿੰਨਾ ਅਮਾਊਂਟ ਡੈਬਿਟ ਹੋਣਾ ਸੀ ਉਹਨਾਂ ਕ੍ਰੈਡਿਟ ਹੋ ਗਿਆ ਐਂਡ ਟ੍ਰਾਇਲ ਬੈਲੈਂਸ ਨੇ ਮਿਲ ਜਾਣਾ ਤਾਂ ਇਸ ਟਾਈਪ ਦੀ ਐਰਰਸ ਵੀ ਟ੍ਰਾਇਲ ਬੈਲੈਂਸ ਸ਼ੋ ਨਹੀਂ ਕਰ ਸਕਦਾ ਵਿਚ ਇਜ਼ ਨੋਨ ਐਜ ਦਾ ਐਰਰ ਆਫ ਪ੍ਰਿੰਸੀਪਲ ਕਿਉਂਕਿ ਅਸੀਂ ਸਿਧਾਂਤਿਕ ਗਲਤੀ ਕੀਤੀ ਹੈ ਜਿਹੜਾ ਅਕਾਊਂਟ ਹੋਣਾ ਚਾਹੀਦਾ ਸੀ ਉਹਦੀ ਥਾਂ 'ਤੇ ਦੂਸਰਾ ਅਕਾਊਂਟ ਪਿੱਕ ਕਰ ਲਿਆ ਇਸ ਤੋਂ ਇਲਾਵਾ ਕੰਪਨਸ਼ੇਟਿੰਗ ਐਰਰ ਦਿਸ ਇਜ਼ ਵੈਰੀ ਇੰਪੋਰਟੈਂਟ ਐਰਰਸ ਬਹੁਤ ਮਹੱਤਵਪੂਰਨ ਗਲਤੀ ਹੈ ਧਿਆਨ ਨਾਲ ਸਿੱਖਿਓ ਇਹਨੂੰ ਕੰਪਨਸ਼ੇਟਿੰਗ ਐਰਰ ਕੀ ਹੁੰਦੀ ਹੈ ਇੱਕ ਗਲਤੀ ਕੀਤੀ ਬਾਅਦ 'ਚ ਇੱਕ ਗਲਤੀ ਹੋਰ ਕਰਤੀ ਉਸ ਗਲਤੀ ਨੇ ਪਹਿਲੀ ਗਲਤੀ ਦਾ ਨੁਕਸਾਨ ਪੂਰਾ ਕਰਤਾ ਜਿਹਨੂੰ ਹਰਜ਼ਾਨਾ ਪੂਰਤੀ ਕਰਨਾ ਕਹਿੰਦੇ ਨੇ ਨੁਕਸਾਨ ਪੂਰਾ ਕਰ ਦੇਣਾ ਉਸ ਟਾਈਪ ਦੀ ਐਰਰ ਨੂੰ ਅਸੀਂ ਕੰਪਨਸ਼ੇਟਿੰਗ ਐਰਰ ਕਹਿੰਦੇ ਨੇ ਜੋ ਪਹਿਲੀ ਗਲਤੀ ਨੂੰ ਨਿਊਟਰਲਾਈਜ਼ਡ ਕਰਦੇ ਪਹਿਲੀ ਗਲਤੀ ਦਾ ਅਸਰ ਖਤਮ ਕਰਦੇ ਉਸ ਟਾਈਪ ਦੀ ਐਰਰਸ ਨੂੰ ਅਸੀਂ ਕੰਪਨਸ਼ੇਟਿੰਗ ਐਰਰ ਕਹਿੰਦੇ ਨੇ ਫੋਰ ਐਗਜ਼ਾਮਪਲ ਕਿਸੇ ਟ੍ਰਾਂਜੈਕਸ਼ਨ 'ਚ ਅਸੀਂ 500 ਰੁਪੀਜ਼ ਡੈਬਿਟ ਘੱਟ ਸ਼ੋਅ ਕੀਤੇ ਡੈਬਿਟ ਘੱਟ ਸ਼ੋਅ ਕਰਤੇ ਗਲਤੀ ਤਾਂ ਗਲਤੀ ਹੈ ਇੱਕ ਹੋਰ ਟ੍ਰਾਂਜੈਕਸ਼ਨ 'ਚ 500 ਰੁਪਿਆ ਡੈਬਿਟ ਜ਼ਿਆਦਾ ਸ਼ੋਅ ਕਰਤਾ ਕਿਸੇ ਹੋਰ ਵਿਅਕਤੀ ਨਾਲ ਟ੍ਰਾਂਜੈਕਸ਼ਨ ਸੀ ਇੱਕ ਵਾਰੀ ਡੈਬਿਟ ਘੱਟ ਸ਼ੋਅ ਹੋਏ ਸੇਮ ਅਕਾਊਂਟ ਇੱਕ ਵਾਰੀ ਜ਼ਿਆਦਾ ਸ਼ੋਅ ਕਰਤਾ ਅਕਾਊਂਟ ਦਾ ਬੈਲੈਂਸ ਮਿਲ ਗਿਆ ਦਿਸ ਟਾਈਪ ਆਫ ਐਰਰਸ ਆਰ ਨੋਨ ਐਂਡ ਕੰਪਨਸ਼ੇਟਿੰਗ ਐਰਰ ਕਿਉਂਕਿ ਪਹਿਲੀ ਵੀ ਗਲਤੀ ਸੀ ਦੂਜੀ ਵੀ ਗਲਤੀ ਸੀ ਪਰ ਦੂਸਰੀ ਗਲਤੀ ਨੇ ਪਹਿਲੀ ਗਲਤੀ ਦਾ ਅਸਰ ਨਿਊਟਰਲਾਈਜ਼ ਕਰਤਾ ਜ਼ੀਰੋ ਕਰਤਾ ਇਸ ਟਾਈਪ ਦੀਆਂ ਗਲਤੀਆਂ ਵੀ ਨਹੀਂ ਸ਼ੋਅ ਹੋ ਪਾਉਂਦੀਆਂ ਟ੍ਰਾਇਲ ਬੈਲੈਂਸ ਦੁਆਰਾ ਅਸੀਂ ਚੈੱਕ ਨਹੀਂ ਕਰ ਸਕਦੇ ਐਰਰ ਆਫ ਡੁਪਲੀਕੇਸ਼ਨ ਜੇਕਰ ਕੋਈ ਟ੍ਰਾਂਜੈਕਸ਼ਨ ਡਬਲ ਟਾਈਮ ਰਿਕਾਰਡ ਹੋ ਜਾਏ ਡਬਲ ਟਾਈਮ ਰਿਕਾਰਡ ਹੋਈ ਆ ਦੋਨੋਂ ਅਕਾਊਂਟ ਅਸੀਂ ਪ੍ਰੋਪਰ ਲੈਜ਼ਰ ਪੋਸਟਿੰਗ ਵੀ ਕਰਤੀ ਬੈਲੈਂਸ ਵੀ ਘੱਟਦੇ ਤਾਂ ਐਂਡ ਦੇ ਵਿੱਚ ਟ੍ਰਾਇਲ ਬੈਲੈਂਸ ਨੇ ਮਿਲ ਜਾਣਾ ਦਿਸ ਟਾਈਪ ਆਫ ਐਰਰ ਇਜ਼ ਨੋਨ ਐਜ਼ ਐਰਰ ਆਫ ਡੁਪਲੀਕੇਸ਼ਨ ਦੋਹਰੇ ਵਾਰੀ ਕਿਸੇ ਗਲਤੀ ਕਿਸੇ ਟ੍ਰਾਂਜੈਕਸ਼ਨ ਨੂੰ ਰਿਕਾਰਡ ਕਰ ਦੇਣਾ ਡੁਪਲੀਕੇਸ਼ਨ ਦੀ ਐਰਰ ਕਹਿੰਦੇ ਨੇ ਇਹਨੂੰ ਸੋ ਸਟੂਡੈਂਟਸ ਦੀਸ ਟਾਈਪ ਆਫ ਐਰਰ ਆਰ ਦੋਜ਼ ਐਰਰ ਵਿੱਚ ਅ ਟ੍ਰਾਇਲ ਬੈਲੈਂਸ ਕੌਂਟ ਏਬਲ ਟੂ ਪਿੱਕ ਟ੍ਰਾਇਲ ਬੈਲੈਂਸ ਕੌਂਟ ਏਬਲ ਟੂ ਚੈੱਕ ਦਿਸ ਸੱਚ ਐਰਰਸ ਇਹਨਾਂ ਗਲਤੀਆਂ ਨੂੰ ਨਹੀਂ ਪਿੱਕ ਕਰ ਸਕਦਾ ਆਈ ਥਿੰਕ ਦਾ ਕਨਸੈਪਟ ਇਜ਼ ਕਲੀਅਰ ਇਹਨਾਂ ਗਲਤੀਆਂ ਦੇ ਹਿਸਾਬ ਨਾਲ ਹੀ ਅਸੀਂ ਕੁਛ ਇਹਦੀਆਂ ਲਿਮਿਟੇਸ਼ਨਸ ਕਹਿ ਸਕਦੇ ਹਾਂ ਕਿ ਟ੍ਰਾਇਲ ਬੈਲੈਂਸ ਬਹੁਤ ਸਾਰੀਆਂ ਗਲਤੀਆਂ ਨਹੀਂ ਲੱਭ ਸਕਦਾ ਬਹੁਤ ਸਾਰੀ ਜਗ੍ਹਾ ਦੇ ਉੱਤੇ ਇਹ ਐਕੂਰੇਸੀ ਨਹੀਂ ਚੈੱਕ ਕਰ ਸਕਦਾ ਸਿਰਫ ਅਰਥਮੈਟਿਕਲ ਐਕੂਰੇਸੀ ਆ ਪ੍ਰਿੰਸੀਪਲ ਐਰਰਸ ਹੁੰਦੀਆਂ ਰਹਿੰਦੀਆਂ ਨੇ ਐਰਰ ਆਫ ਓਮਿਸ਼ਨ ਇਜ਼ ਦੇਅਰ ਐਰਰ ਆਫ ਪ੍ਰਿੰਸੀਪਲਸ ਇਜ਼ ਦੇਅਰ ਇਹਨਾਂ ਸਾਰਿਆਂ ਕਰਕੇ ਟ੍ਰਾਇਲ ਬੈਲੈਂਸ ਬਣਾਉਣ ਦੇ ਬਾਵਜੂਦ ਵੀ ਅਸੀਂ ਇਹ ਨਹੀਂ ਕਹਿ ਸਕਦੇ ਕਿ ਸਾਡੇ ਅਕਾਊਂਟ ਪੂਰਨ ਰੂਪ ਦੇ ਵਿੱਚ ਠੀਕ ਨੇ ਬਟ ਈਵਨ ਦੈਨ ਟ੍ਰਾਇਲ ਬੈਲੈਂਸ ਇਜ਼ ਵਨ ਆਫ ਦਾ ਬੈਸਟ ਟੂਲ ਟੂ ਚੈੱਕ ਦਾ ਅਰਥਮੈਟਿਕਲ ਐਕੂਰੇਸੀ ਆਫ ਆਰ ਬੁੱਕ ਆਫ ਅਕਾਊਂਟਸ So students, I think the whole concept is clear. Trial balance ਦੇ ਵਿੱਚ ਅੱਗੇ ਬਣਾਉਣੇ ਕਿਵੇਂ ਨੇ ਮੈਥਡਸ ਦੇ ਨਾਲ ਡਿਫਰੈਂਟ ਟਾਈਪ ਦੇ ਜਰਨਲ ਟੂ ਲੈਜ਼ਰ ਲੈਜ਼ਰ ਟੂ ਟ੍ਰਾਇਲ ਬੈਲੈਂਸ ਵੈਰੀ ਨੈਕਸਟ ਵੀਡੀਓ ਦੇ ਵਿੱਚ ਇਹਦੇ ਬਾਰੇ ਡਿਟੇਲ ਦੇ ਵਿੱਚ ਹੈ ਆਪਾਂ ਉਹਦੇ 'ਚ ਗੱਲ ਕਰਾਂਗੇ ਇਹਦੇ ਬਾਰੇ ਅਤੇ ਹੁਣ ਜੇਕਰ ਅੱਜ ਦੀ ਵੀਡੀਓ 'ਚ ਕੋਈ ਕੰਟੈਂਟ ਕਲੀਅਰ ਨਹੀਂ ਵੀਡੀਓ ਦੇ ਉਸ ਹਿੱਸੇ ਜਾਓ ਦੁਬਾਰਾ ਚੈੱਕ ਕਰੋ ਮੈਨੂੰ ਕਮੈਂਟ ਬੋਕਸ ਜਾ ਕੇ ਕਮੈਂਟ ਦਿਓ ਆਈ ਵਿਲ ਟਰਾਈ ਟੂ ਕਲੀਅਰ ਇਟ ਆਪਣੇ ਜਿਹੜੇ ਤੁਹਾਡੇ ਕੋਲ ਕੰਟੈਂਟ ਨੇ ਰਿਟਰਨ ਬੁੱਕਸ ਦਾ ਸਹਾਰਾ ਲਓ ਟੀਚਰਸ ਦੀ ਹੈਲਪ ਲਓ ਸੋ ਦੈਟ ਆਰ ਵੇ ਕੈਨ ਬੀ ਵੈਰੀ ਈਜ਼ੀ ਸੋ ਸਟੂਡੈਂਟਸ ਥੈਂਕ ਯੂ ਵੈਰੀ ਮੱਚ